ਦਰਸ਼ਕੋ ਪੰਜਾਬ ਪਲੱਸ ਚੈਨਲ 'ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਆਏ ਹਾਂ ਸਰਾਂ ਇਮੀਗ੍ਰੇਸ਼ਨ ਐਂਡ ਆਈਲੈਟ ਸੈਂਟਰ ਜਿਹੜਾ ਕਿ ਹਠੂਰ ਵਿਖੇ ਖੁੱਲ੍ਹਾ। ਦਰਸ਼ਕੋ ਪੰਜਾਬ ਪਲੱਸ ਚੈਨਲ 'ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਆਏ ਹਾਂ ਸਰਾਂ ਇਮੀਗ੍ਰੇਸ਼ਨ ਐਂਡ ਆਈਲੈਟ ਸੈਂਟਰ ਜਿਹੜਾ ਕਿ ਹਠੂਰ ਵਿਖੇ ਖੁੱਲ੍ਹਾ। ਸਰਾਂ ਇਮੀਗ੍ਰੇਸ਼ਨ ਐਂਡ ਆਈਲੈਟ ਜਿਨ੍ਹਾਂ ਨੇ ਨਿਹਾਲ ਸਿੰਘ ਵਾਲਾ ਵਿਖੇ ਬਹੁਤ ਹੀ ਬੰਪਰ ਤਰੱਕੀ ਜਿਹੜੀ ਹੈ ਪਾਈ ਹੈ, ਜਦੋਂ ਉਹਨਾਂ ਨੇ ਦੇਖਿਆ ਕਿ ਜਗਰਾਵਾਂ ਦੇ ਏਰੀਏ ਦੇ ਲੋਕ ਜਿਹੜੇ ਆ ਬਹੁਤ ਜ਼ਿਆਦਾ ਨਿਹਾਲ ਸਿੰਘ ਵਾਲੇ ਵੀਜ਼ਾ ਦੇ ਲਈ ਆਉਂਦੇ ਸੀਗੇ, ਤਾਂ ਉਹਨਾਂ ਦੀ ਪ੍ਰਜ਼ੋਰ ਮੰਗ 'ਤੇ ਉਹਨਾਂ ਨੇ ਹਠੂਰ ਵਿਖੇ ਵੀ ਖੋਲ੍ਹਿਆ। ਗੱਲ ਕਰ ਰਹੇ ਇੱਥੋਂ ਦੇ ਮੈਨੇਜਰ ਦੇ ਨਾਲ, ਮੈਡਮ ਦੇ ਨਾਲ ਜਿਹੜੇ ਫਰੰਟ ਆਫਿਸ 'ਤੇ ਬੈਠਦੇ ਨੇ। ਮੈਡਮ ਸਵਾਗਤ ਹੈ ਤੁਹਾਡਾ ਸਾਡੇ ਸਪੈਸ਼ਲ ਸ਼ੋਅ 'ਚ। ਗੁੱਡ ਮਾਰਨਿੰਗ ਸਰ। ਮੈਡਮ ਕੀ ਕਹਿਣਾ ਚਾਹੋਗੇ ਕਿ ਸਰਾਂ ਇਮੀਗ੍ਰੇਸ਼ਨ ਜਿਹੜਾ ਕਿ ਇੱਕ ਐਸਾ ਸੈਂਟਰ ਬਣ ਚੁੱਕਿਆ ਜਿਹਦੇ ਵਿੱਚ ਬੱਚੇ ਆਉਂਦੇ ਨੇ ਆਈਲੈਟਸ PT ਬੈਂਡ ਲੈ ਕੇ ਫਲਾਈ ਹੁੰਦੇ ਨੇ, ਔਰ ਸਰਾਂ ਇਮੀਗ੍ਰੇਸ਼ਨ ਜਿਹਦੇ ਨਿਹਾਲ ਸਿੰਘ ਵਾਲਾ ਵਿੱਚ ਬਹੁਤ ਹੀ ਬੰਪਰ ਜਿਹੜੀ ਉਹਨਾਂ ਨੇ ਤਰੱਕੀ ਕੀਤੀ ਹੈ, ਕੀ ਕਹਿਣਾ ਚਾਹੋਗੇ? ਸਰ ਨਾਲ ਪਹਿਲਾਂ ਤਾਂ ਬਹੁਤ ਸਾਰੇ ਬੱਚਿਆਂ ਲਈ ਜੋ ਕਿ ਬਹੁਤ ਹੀ ਘੱਟ ਫੀਸਾਂ 'ਤੇ ਆਈਲੈਟਸ ਕਰਕੇ ਆਪਣੇ ਸੁਪਨਿਆਂ ਨੂੰ ਸਾਕਾਰ ਕਰਦੇ ਆ, ਅਤੇ ਉਹਨਾਂ ਨੂੰ ਬਹੁਤ ਹੀ ਰੇਅਰ ਚਾਂਸ ਦੇ ਵਿੱਚ ਬਹੁਤ ਹੀ ਐਕਸਟਰਾ ਕਲਾਸਾਂ ਦੇ ਕੇ ਉਹਨਾਂ ਦੀ ਇੰਪਰੂਵਮੈਂਟ ਕੀਤੀ ਜਾਂਦੀ ਆ, ਅਤੇ ਉਹਨਾਂ ਤੋਂ ਬਹੁਤ ਹੀ ਘੱਟ ਫੀਸਾਂ ਲਈਆਂ ਜਾਂਦੀਆਂ ਹਨ। ਜਿਵੇਂ ਕਿ ਮੋਸਟਲੀ ਬਹੁਤ ਸਾਰੇ ਬੱਚੇ ਇੱਥੋਂ ਆਈਲੈਟਸ ਕਰਕੇ ਆਪਣੇ ਸੁਪਨੇ ਨੂੰ ਸਾਕਾਰ ਕਰ ਚੁੱਕੇ ਹਨ, ਅਤੇ ਅੱਜ ਉਹ ਕੈਨੇਡਾ ਦੇ ਵਿੱਚ ਵਧੀਆ ਆਪਣਾ ਕਾਰੋਬਾਰ ਚਲਾ ਰਹੇ ਹਨ, ਅਤੇ ਆਪਣੇ ਵਧੀਆ ਹੀ ਕਮਾਈ ਕਰ ਰਹੇ ਹਨ, ਅਤੇ ਬੱਚਿਆਂ ਨੂੰ ਬਹੁਤ ਵਧੀਆ ਪੜ੍ਹਾਈ ਦਿੱਤੀ ਜਾਂਦੀ ਹੈ ਇੱਥੇ। ਮੈਡਮ ਕੀ ਕਹਿਣਾ ਚਾਹੋਗੇ ਕਿ ਸਰ ਜਿਨ੍ਹਾਂ ਦਾ ਮਾਇੰਡ ਇਹ ਆ ਕਿ ਮੈਂ ਇੱਕ ਅੱਛੀ ਸਰਵਿਸ ਦੇਣੀ ਹੈਗੀ ਆ, ਵੀਜ਼ਾ ਦੀ ਗੱਲ ਕਰ ਲਈਏ ਤਾਂ ਇਹ ਸਮੇਂ ਵਿੱਚ ਪੂਰੇ ਵਧੀਆ ਵੀਜ਼ੇ ਜਿਹੜੇ ਹੈਗੇ ਉਹਨਾਂ ਦੇ ਆ ਰਹੇ ਨੇ ਸਰਾਂ ਇਮੀਗ੍ਰੇਸ਼ਨ ਦੇ। ਹਾਂਜੀ ਸਰ, ਸਰ ਬਹੁਤ ਹੀ ਚੰਗੇ ਢੰਗ ਨਾਲ ਫਾਈਲਾਂ ਤਿਆਰ ਕਰਕੇ ਅਤੇ ਬਹੁਤ ਹੀ ਘੱਟ ਸਮੇਂ ਦੇ ਵਿੱਚ ਲੋਕਾਂ ਦੇ ਸੁਪਨਿਆਂ ਨੂੰ ਸਾਕਾਰ ਕਰ ਰਹੇ ਹਨ, ਅਤੇ ਬਹੁਤ ਹੀ ਜਲਦੀ ਵੀਜ਼ੇ ਲਿਆ ਰਹੇ ਹਨ, ਅਤੇ ਫਾਈਲ ਖਰਚਾ ਵੀ ਬਹੁਤ ਘੱਟ ਲੈਂਦੇ ਹਨ। ਮੈਡਮ ਤੁਸੀਂ ਫਰੰਟ ਆਫਿਸ 'ਤੇ ਬੈਠਦੇ ਹੋ, ਜਦੋਂ ਪੇਰੈਂਟਸ ਆਉਂਦੇ ਨੇ ਥੋੜ੍ਹਾ ਜਿਹਾ ਪ੍ਰੈਸ਼ਰ 'ਚ ਹੁੰਦੇ ਨੇ, ਉਹਨਾਂ ਨੂੰ ਉਹ ਹੁੰਦਾ ਬੱਚਿਆਂ ਨੂੰ ਵੀ ਪਤਾ ਨਹੀਂ ਆਈਲੈਟਸ PT ਕਿੱਦਾਂ ਦੀ ਹੋਊਗੀ, ਤੁਸੀਂ ਉਹਨਾਂ ਨੂੰ ਕੌਂਸਲ ਕਰਦੇ ਹੋ, ਉਹਨਾਂ ਨਾਲ ਗੱਲਬਾਤ ਕਰਦੇ ਹੋ ਵੀ ਕੋਈ ਗੱਲ ਨਹੀਂ, ਬੜਾ ਸਿੰਪਲ ਹੈਗਾ ਇਹ 'ਚ ਕੋਈ ਪ੍ਰੋਬਲਮ ਨਹੀਂ ਹੈ, ਔਰ ਤੁਸੀਂ ਇਸ ਸੈਂਟਰ ਦੇ ਉੱਤੇ ਇੱਕ ਵਧੀਆ ਨੈਟਵਰਕ ਲੈ ਕੇ ਜਾਓਗੇ। ਜਦੋਂ ਪੇਰੈਂਟਸ ਆਉਂਦੇ ਹਨ ਪਹਿਲਾਂ ਤਾਂ ਉਹਨਾਂ ਦੇ ਸਟੂਡੈਂਟ ਫੀਡਬੈਕ ਦਿੱਤੀ ਜਾਂਦੀ ਹੈ ਵੀ ਤੁਹਾਡੇ ਬੱਚੇ ਦੀ ਕੀ ਪਰਫੋਰਮੈਂਸ ਆ, ਕਿੰਨੇ ਟਾਈਮ ਦੇ ਵਿੱਚ ਆਈਲੈਟਸ ਨੂੰ ਕਵਰ ਕਰ ਲੂਗਾ, ਅਤੇ ਸਾਡੇ ਵੱਲੋਂ ਇੱਕ ਵੀਕ ਦੇ ਵਿੱਚ 2 ਵਾਰ ਮੌਕ ਟੈਸਟ ਲਿਆ ਜਾਂਦਾ ਗਾ, ਅਤੇ ਉਹਨਾਂ ਦੇ ਬੈਂਡ ਸਕੋਰ, ਉਹਨਾਂ ਦੇ ਰਿਜ਼ਲਟ, ਉਹਨਾਂ ਦੇ ਪੇਰੈਂਟਸ ਨੂੰ ਸਪੈਸ਼ਲ ਬੁਲਾ ਕੇ ਸੈਂਟਰ ਵਿੱਚ ਉਹਨਾਂ ਨੇ ਸਾਰੀ ਫੀਡਬੈਕ ਦਿੱਤੀ ਜਾਂਦੀ ਹੈ, ਅਤੇ ਉਹਨਾਂ ਦੇ ਸਕੋਰ ਵੀ ਦਿਖਾਏ ਜਾਂਦੇ ਹਨ, ਇੱਥੋਂ ਤੱਕ ਕਿ ਉਹਨਾਂ ਦੇ ਟੈਸਟ ਵੀ ਉਹਨਾਂ ਦੇ ਸਾਹਮਣੇ ਦਿਖਾਏ ਜਾਂਦੇ ਹਨ। ਗੱਲ ਕਰ ਲਈਏ ਤਾਂ ਬਹੁਤ ਹੀ ਨਜ਼ਦੀਕ ਹੈਗਾ ਇਹ ਬੱਸ ਸਟੈਂਡ ਦੇ। ਹਾਂਜੀ ਸਰ, ਇਮੀਗ੍ਰੇਸ਼ਨ ਬਹੁਤ ਹੀ ਨੇੜੇ ਹੈ, ਇੱਥੋਂ ਦੇ ਕੁੜੀਆਂ ਨੂੰ ਬਹੁਤ ਹੀ ਵਧੀਆ ਸਹੂਲਤ ਦਿੱਤੀ ਜਾਂਦੀ ਹੈ, ਕਿਉਂਕਿ ਸਰ ਇਮੀਗ੍ਰੇਸ਼ਨ ਨੀਅਰ ਟੂ ਬੱਸ ਸਟੈਂਡ ਹੈ, ਬੱਚੇ ਨੂੰ ਕੋਈ ਵੀ ਆਉਣ ਜਾਣ ਵਿੱਚ ਕੋਈ ਵੀ ਤਕਲੀਫ ਨਹੀਂ ਹੁੰਦੀ। ਬਲਕਿ ਸੇਵਾ ਕਰਦੇ ਨੇ ਔਰ ਬੱਚਿਆਂ ਨੂੰ ਆਪਣੇ ਵਾਂਗ ਹੀ ਸਮਝ ਕੇ ਉਹਨਾਂ ਦਾ ਮਨੋਬਲ ਵਧਾ ਕੇ ਟੀਚਰ ਸਟੂਡੈਂਟ ਰੇਸ਼ੋ ਬੜੀ ਘੱਟ ਰੱਖੀ ਆ, ਜਿਹਦੇ ਵਿੱਚ ਥੋੜੇ ਬੱਚਿਆਂ ਨੂੰ ਟੀਚਰਸ ਮਿਲ ਰਹੇ ਨੇ, ਔਰ ਇਹ ਸੈਂਟਰ ਜਿਹੜਾ ਸਰਾਂ ਸਾਹਿਬ ਨੇ ਪਹਿਲਾਂ ਮਿਹਨਤ ਕੀਤੀ ਨਿਹਾਲ ਸਿੰਘ ਵਾਲਾ ਦੇ ਏਰੀਆ 'ਚ ਪੂਰੀ ਤਰੱਕੀ ਕੀਤੀ ਹੁਣ ਇੱਥੇ। ਹਾਂਜੀ ਸਰ, ਮੇਰੇ ਅਕੋਰਡਿੰਗ ਇੱਦਾਂ ਗਿਆ ਕਿ ਜਿਹੜਾ ਕਿ ਬੱਚੇ ਦਾ ਪਹਿਲਾਂ ਲੈਵਲ ਚੈੱਕ ਕੀਤਾ ਜਾਂਦਾ ਗਾ, ਜੇਕਰ ਸਟੂਡੈਂਟ ਬੇਸਿਕ ਆ ਤਾਂ ਬੇਸਿਕ ਮਟੀਰੀਅਲ ਪ੍ਰੋਵਾਈਡ ਕੀਤਾ ਜਾਂਦਾ, ਜੇਕਰ ਸਟੂਡੈਂਟ ਦਾ ਲੈਵਲ ਇੰਟਰਮੀਡੀਏਟ ਆ
ਤਾਂ ਉਹਨੂੰ ਇੰਟਰਮੀਡੀਏਟ ਮਟੀਰੀਅਲ ਪ੍ਰੋਵਾਈਡ ਕੀਤਾ ਜਾਂਦਾ ਹੈ। ਜੇਕਰ ਇਗਜ਼ਾਮ ਲੈਵਲ ਵਾਲਾ ਸਟੂਡੈਂਟ ਹੈ ਤਾਂ ਉਹਨੂੰ ਇਗਜ਼ਾਮ ਲੈਵਲ ਵਾਲਾ ਜੀ। ਟੀਚਰ ਅਤੇ ਬੱਚੇ ਦਾ ਰਿਲੇਸ਼ਨ ਭੈਣ ਭਰਾਵਾਂ ਵਾਂਗੂ ਹੈ। ਟੀਚਰ ਬੱਚੇ ਨੂੰ ਇੱਦਾਂ ਗਾਈਡ ਕਰਦੇ ਆ ਜਿਵੇਂ ਐਜ਼ ਏ ਫਰੈਂਡ ਹੋਵੇ, ਬਟ ਬਿਕੋਜ਼ ਕਿਉਂਕਿ ਜੇਕਰ ਸਟੱਡੀ ਵਧੀਆ ਤਰੀਕੇ ਨਾਲ ਗਾਈਡ ਕੀਤੀ ਜਾਊ ਤਾਂ ਸਟੂਡੈਂਟ ਪ੍ਰੋਪਰ ਵੇ ਨਾਲ ਲਰਨ ਕਰ ਸਕਦੇ ਆ ਆਪਣੀ ਸਟੱਡੀ। ਇੱਥੋਂ ਦੇ ਟੀਚਰ ਨਾਲ ਮੈਡਮ ਸਵਾਗਤ ਹੈ ਤੁਹਾਡਾ। ਸਤਿ ਸ਼੍ਰੀ ਅਕਾਲ ਸਰ। ਮੈਡਮ ਕੀ ਕਹਿਣਾ ਚਾਹੋਗੇ ਕਿ ਸਰਾਂ ਇਮੀਗ੍ਰੇਸ਼ਨ ਜਿਹੜਾ ਕਿ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਹੀ ਸਿਮਰਨ ਸਰਾਂ ਸਰ ਨੇ ਇੱਕ ਨਈ ਕ੍ਰੀਏਸ਼ਨਸ ਕਰਤੀ ਹੈ, ਪਹਿਲਾਂ ਨਿਹਾਲ ਸਿੰਘ ਵਾਲਾ ਵਿੱਚ ਔਰ ਹੁਣ ਹਠਪੂਰ ਦੇ ਵਿੱਚ, ਕੀ ਕਹਿਣਾ ਚਾਹੋਗੇ? ਸਰ ਮੈਂ ਕਹਿੰਦੀ ਹਾਂ ਵੀ ਸਰ ਦਾ ਐਕਸਪੀਰੀਅੰਸ ਬਹੁਤ ਵਧੀਆ ਵਾ। ਇਹਨਾਂ ਦੇ ਵੀਜ਼ਾ ਟਾਈਮ ਬਹੁਤ ਹੀ ਘੱਟ ਹੁੰਦਾ ਵਾ ਅਤੇ ਬਹੁਤ ਹੀ ਵਧੀਆ ਪ੍ਰੋਸੈਸ ਨਾਲ ਵੀਜ਼ਾ ਲਗਵਾਉਂਦੇ ਨੇ। ਮੀਨਸ ਕਿ ਕਸਟਮਰਸ ਨੂੰ ਕੋਈ ਕੰਪਲੇਂਟ ਨਹੀਂ ਆਉਂਦੀ ਵੀਜ਼ਾ ਰਿਗਾਰਡਿੰਗ। ਮੈਂ ਕਹਿਣਾ ਚਾਹੁੰਦੀ ਸਰ ਦਾ ਵੀਜ਼ਾ ਦਾ ਪ੍ਰੋਸੈਸ ਦਾ ਕੰਮ ਬਿਲਕੁਲ ਬੈਸਟ ਹੈ ਮੇਰੇ ਅਕੋਰਡਿੰਗ। ਉਹਦੇ ਨਾਲ ਨਾਲ ਜਿੱਦਾਂ ਤੁਸੀਂ ਹੁਣ ਕਲਾਸ ਲੈ ਰਹੇ ਹੋ, ਕੰਪਿਊਟਰਸ ਬਾਰੇ ਦੱਸ ਰਹੇ ਹੋ, ਕੀ ਕਹਿਣਾ ਚਾਹੋਗੇ ਕਿ ਇਹਨਾਂ ਦੀ ਓਵਰਆਲ ਡਿਵੈਲਪਮੈਂਟ ਹੋ ਜਾਂਦੀ ਹੈ? ਇਕੱਲੀ ਆਈਲੈਟਸ ਅਤੇ ਪੀਟੀ ਦਾ ਮਤਲਬ ਇਹ ਨਹੀਂ ਹੈ ਕਿ ਉਹ ਇਕੱਲੀ ਲੈਂਗੁਏਜ ਹੀ ਸਿੱਖਦੇ, ਉਹਦੇ ਨਾਲ ਨਾਲ ਉਹਨਾਂ ਦੀ ਓਵਰਆਲ ਡਿਵੈਲਪਮੈਂਟ ਜਿੱਦਾਂ ਕੰਪਿਊਟਰਸ ਦੇ ਬਾਰੇ ਤੁਸੀਂ ਦੱਸ ਰਹੇ ਹੋ, ਕੰਪਿਊਟਰਸ ਆਰ ਇੰਕਰੀਜ਼ਿੰਗ ਯੂਜ ਇਨ ਸਟੱਡੀ, ਮਤਲਬ ਹਰ ਚੀਜ਼ ਨੂੰ ਤੁਸੀਂ ਅੱਗੇ ਲੈ ਕੇ ਜਾ ਰਹੇ ਹੋ। ਹਾਂਜੀ, ਮੈਂ ਕਹਿਣਾ ਚਾਹੂੰਗੀ ਕਲਾਸਿਸ ਨਾਲ ਇਕੱਲੇ ਸਟੂਡੈਂਟਸ ਦੀ ਐਜੂਕੇਸ਼ਨ 'ਤੇ ਨਹੀਂ, ਉਹਨਾਂ ਦੀ ਕਮਿਊਨੀਕੇਸ਼ਨ ਸਕਿੱਲਸ 'ਤੇ ਬਹੁਤ ਫਰਕ ਪੈਂਦਾ ਵਾ। ਲਾਈਕ ਐਜ਼ ਆ ਜਦੋਂ ਕਲਾਸ ਵਿੱਚ ਇੱਕ ਦੂਸਰੇ ਨਾਲ ਕਮਿਊਨੀਕੇਟ ਕਰਦੇ ਆ, ਇਸ ਤਰ੍ਹਾਂ ਨਾਲ ਉਹਨਾਂ ਦਾ ਕੌਨਫੀਡੈਂਸ ਬਹੁਤ ਬੂਸਟ ਹੁੰਦਾ ਵਾ, ਜੋ ਕਿ ਅੱਜ ਕੱਲ੍ਹ ਮਾਡਰਨ ਐਰਾ ਵਿੱਚ ਬਹੁਤ ਇੰਪੋਰਟੈਂਟ ਆ ਹਰ ਕਿਸੇ ਲਈ। ਹੁਣ ਆਪਾਂ ਗੱਲ ਕਰ ਰਹੇ ਇੱਥੋਂ ਦੇ ਸਟੂਡੈਂਟਸ ਦੇ ਨਾਲ, ਮੈਡਮ ਕਿੱਦਾਂ ਮਹਿਸੂਸ ਕਰਦੇ ਹੋ? ਬਹੁਤ ਵਧੀਆ ਮਹਿਸੂਸ ਕਰਦੇ ਆ। ਟੀਚਰਸ ਬਹੁਤ ਵਧੀਆ ਨੇ, ਗੁੱਡ ਐਜੂਕੇਟਡ, ਇਹਨਾਂ ਕੋਲ ਮਤਲਬ ਗੁੱਡ ਐਕਸਪੀਰੀਅੰਸ ਆ, ਸਾਨੂੰ ਮਤਲਬ ਨੌਲੇਜ ਵਧੀਆ ਗੇਨ ਕਰਦੇ ਹੈਗੇ। ਕਿੱਦਾਂ ਤੁਹਾਨੂੰ ਲੱਗ ਰਿਹਾ ਕਿ ਜਦੋਂ ਤੁਸੀਂ ਇੱਥੇ ਸਟਾਰਟ ਕੀਤਾ ਔਰ ਹੁਣ ਕਿੰਨਾ ਫਰਕ ਲੱਗ ਰਿਹਾ ਆਪਦੇ ਆਪ 'ਚ? ਬਹੁਤ ਫਰਕ ਲੱਗ ਰਿਹਾ, ਮਤਲਬ ਜਦੋਂ ਮੈਂ ਸਟਾਰਟਿੰਗ ਕਰੀ ਸੀ ਮੇਰੇ ਕੋਲ ਕੋਈ ਨੌਲੇਜ ਨਹੀਂ ਹੈਗੀ ਸੀ ਵੀ ਕਿੱਦਾਂ ਆਈਲੈਟਸ ਕਰਨਾ, ਬਟ ਆਈ ਹੈਵ ਮੋਰ ਨੌਲੇਜ ਅਬਾਊਟ ਹਾਊ ਟੂ ਮਤਲਬ ਕਿੱਦਾਂ ਆਈਲੈਟਸ ਕਰਨਾ ਹੈਗਾ। ਸਰ ਸਤਿ ਸ਼੍ਰੀ ਅਕਾਲ। ਸਰ ਬਹੁਤ ਵਧੀਆ ਜੀ। ਸਰ ਬਹੁਤ ਵਧੀਆ। ਹਾਂਜੀ, ਟੀਚਰਸ ਬਹੁਤ ਵਧੀਆ ਨੇ, ਜਿਹੜੇ ਸਰ ਨੇ ਇੱਥੋਂ ਦੇ ਓਨਰ ਨੇ ਉਹ ਬਹੁਤ ਵਧੀਆ ਨੇ, ਅਤੇ ਬਾਕੀ ਸਟਾਫ ਆ ਜਿਹੜਾ ਮਤਲਬ ਕਿ ਗੁੱਡ ਆ, ਮਤਲਬ ਕਿ ਇਹਨਾਂ ਦੀ ਜਿਹੜੀ ਐਜੂਕੇਸ਼ਨ ਆ ਬਹੁਤ ਵਧੀਆ ਨੇ। ਹਾਂਜੀ ਸਰ, ਬਹੁਤ ਵਧੀਆ ਬਰੀਫਲੀ ਸਮਝਾਉਂਦੇ ਨੇ, ਪੂਰਾ ਐਕਸਪਲੇਨ ਕਰਦੇ ਨੇ, ਜਿਵੇਂ ਰਾਈਟਿੰਗ ਹੋ ਗਿਆ, ਲਿਸਨਿੰਗ ਵਿੱਚ ਪੂਰਾ ਪ੍ਰੋਪਰ ਸਮਝਾਉਂਦੇ ਨੇ ਕਿ ਕਿੱਦਾਂ ਬੱਚਾ, ਜਿਹੜਾ ਬੱਚਾ ਵੀਕ ਆ ਵੀ ਉਹ ਕਿੱਦਾਂ ਉਹਨੂੰ ਕਿੱਦਾਂ ਹੈਂਡਲ ਕਰਨਾ ਜਾਂ ਉਹਨੂੰ ਕਿੱਦਾਂ ਸੁਜੈਸਟ ਕਰਨਾ, ਸਾਰਾ ਬਰੀਫਲੀ ਸਮਝਾਉਂਦੇ ਨੇ। ਸਰ ਬਹੁਤ ਵਧੀਆ ਮਹਿਸੂਸ ਕਰਦੇ ਨੇ। ਸਰ ਮੈਨੂੰ ਦੋ ਮਹੀਨੇ ਹੋ ਗਏ ਲੱਗੇ ਨੂੰ। ਹਾਂਜੀ ਸਰ, ਬਹੁਤ ਇੰਪਰੂਵਮੈਂਟ ਹੋਈ ਹੈ। ਸਰ ਬਹੁਤ ਵਧੀਆ ਮਹਿਸੂਸ ਕਰਦੇ ਇੱਥੇ ਪੜ੍ਹ ਕੇ। ਬੈਸਟ ਟੀਚਰਸ ਨੇ, ਸਾਰਾ ਬੇਸਿਕ ਮਟੀਰੀਅਲ ਅਲੱਗ ਪ੍ਰੋਵਾਈਡ ਕਰਦੇ ਨੇ ਅਤੇ ਇਗਜ਼ਾਮ ਮਟੀਰੀਅਲ ਅਲੱਗ ਪ੍ਰੋਵਾਈਡ ਕਰਦੇ ਨੇ ਸਾਨੂੰ। ਬਹੁਤ ਵਧੀਆ, ਮੈਨੂੰ ਥੋੜ੍ਹੇ ਹੀ ਦਿਨ ਹੋਏ ਆ ਪਰ ਮੇਰੀ ਬਹੁਤ ਜ਼ਿਆਦਾ ਇੰਪਰੂਵਮੈਂਟ ਹੋ ਗਈ ਹੈ ਇੱਥੇ ਲੱਗਦਾ। ਉਹ ਇੰਗਲਿਸ਼ ਜਿਹੜੀ ਬੜੀ ਔਖੀ ਜਿਹੀ ਲੱਗਦੀ ਸੀ, ਕਮੈਂਟਰੀ ਤੋਂ ਭੱਜਦੇ ਸੀ ਇੰਗਲਿਸ਼ ਅਖਬਾਰਾਂ ਤੋਂ, ਹੁਣ ਜੀ ਕਰਦਾ ਪੜ੍ਹੀਏ ਸਾਰਾ? ਹਾਂਜੀ, ਬਹੁਤ ਵਧੀਆ ਕਿਉਂਕਿ ਇੱਕ ਸਿੱਖਣ ਨੂੰ ਬਹੁਤ ਕੁਛ ਮਿਲਦਾ। ਕਮ ਟੂ ਸਰ ਇਮੀਗ੍ਰੇਸ਼ਨ, ਇਹ ਸਾਡਾ ਰਿਸੈਪਸ਼ਨ ਏਰੀਆ ਹੈ ਐਂਡ ਇਹ ਆਫਿਸ ਐਂਡ ਇਹ ਨੇ ਸਾਡੀਆਂ ਕਲਾਸਰੂਮਸ ਐਂਡ ਇਹ ਆਪਣਾ ਸਪੀਕਿੰਗ ਕੈਬਿਨ ਹੈ, ਠੀਕ ਹੈ, ਇੰਟਰਵਿਊ ਕੈਬਿਨ ਜਿੱਥੇ ਬੱਚੇ ਆ ਕੇ ਆਪਣੇ ਇੰਟਰਵਿਊ ਪ੍ਰਿਪੇਅਰ ਕਰਦੇ ਹਨ। ਈਸਟ ਆਰ ਬੈਸਟ ਸਰਾਜੀ।